علیکم وزیر اعلیٰ صاحب، چیف جسٹس ثاقب نثار صاحب اور عمران خان صاحب، السلام علیکم سر۔ میں نوید عالم کانسٹیبل صاحب بات تو عرض کر رہے ہیں سر۔ میرا تقریباً کو 6 ماہ تو ڈی پی او آتف اکرام جڑا پہلے اتنے ساحی وال ڈی پی او لگا سی، یہ کرپشن دے بارے میں سر میں آواز اٹھائی سی، تو انہیں جناب نے جی آئی جی صاحب عارف نواز صاحب نے سر جڑی میں سوشل میڈیا کے اتنے سر یہ سارے اپنے موقف نو سٹیا سی، وہ سر انہوں نے ایکشن بھی لیا، کرپٹ کلرکان کے خلاف انکوائریاں کیتیاں، تبادلے کیتے ہیں، لیکن سر افسوس کی گل ہے کہ ڈاکٹر آتف اکرام نے سر ایس ایس پی سی سر ڈی پی او ساحی وال سر انہیں میرے گھر ریڈ کیا، تقریباً ادھے ضلع کی پولیس لے کے انہیں سر میرا دروازہ توڑ کے مجھے اریسٹ کیا ہے۔ اے سر میرا موبائل، میرے میموری کارڈ جہد ریکارڈنگ سے میں جن کلرکان نے میرے کو پیسے لے نے تو جناب وہ بھی کھوک لے گئے ہیں، انہوں نے میرے برہنہ حالت دے وچ جناب نا ہتھ کڑیاں لائیاں نے، میرے بیوی بچوں کے سامنے انہوں نے میرے ماریا، چپیڑا ماریا، تھپڑ سر ماوا بھن دیا، انہوں نے میرے گالا کڑیا سر، میں اپنی بائی گھر چ رہ رہا، انہوں نے سر میرے پورے شہر کے زلیلا خوار کر کے رکھ دیتا ہے سر۔ زمان وٹو سب انسپیکٹر جڑا سر چوفت شیر اتنے لگا سی سر، وہ پرائیویٹ بندے سر لے کے اندر آیا، جدو کہ سارے ضلع کی پولیس وال ڈی پی او سر آپ موقع سے باہر کھڑا سی، تو سر میں کوئی دہشت گرد نہیں سی جناب، انہیں پورے علاقے کے پولیس ہی پولیس سر گھیرا پا لیا میرے گھر، جدو کہ سر اس کو پہلے بھی میرے ڈی پی او بلا رہا، کدی اپنی کوٹھی کے کدی دفتر، رات کا ٹائم جناب میرے میسج کرتا اس سے اپنے کیمپ آفس بلا سا، میں سر جانا سا ادو کلا ہی، لیکن جناب انہیں میرے گھر یہ مجھے زلیلو خوار کر لیا سر ریڈ کیا۔ اے جناب حالات نے ایتھے تے عمران خان صاحب سر میں صرف تہاڈی حکومت ڈیک رہا سی کہ تحریک انصاف کی حکومت آئے گی، نواں پاکستان بنے گا، میں پھر ان شاء اللہ تعالیٰ مجھے انصاف ملے گا، کیونکہ سر میں ہوں تک پہلے حکومتوں میں ریکویسٹاں کر کر کے جناب نے اک گیا ہاں، لیکن میری کسی نے گل نہیں سنی کیونکہ میں سر کانسٹیبل ہے، تو سر معاملہ ہے کہ انہوں نے مجھے سر سروس رول جڑا کہ فکسیشن ہونی سی جدید انہوں نے مجھے بائی ہینڈ دیتا، اتنے سر ڈی پی او دا لیٹر لگا ہے جڑا کہ سر میرے کو موجود نے، تو سر یہ جڑا سروس رول ہے جناب فکسیشن کرانے لیے انہوں نے جناب 5-7 ہزار روپیہ ڈی پی او آفس کے کلرک منگتے رہے میرے کو، جب میں جناب ڈی پی او صاحب کو گیا انہوں نے شکایت کی، انہوں نے میرے ماوا بھن دیا گالا کڑیا، تو ڈی پی او صاحب مجھے کہتے پایا وہ جی اگے اے جی آفس والے پیسے لینے نے تو پیسے دے دیو تو ٹھیک ہے، نہیں تو بائی ہینڈ لائیو تو تفا ہو، تو جناب انہوں نے میں ڈی پی او صاحب میں کہا سر تمہیں شرم آنی چاہیے، تھی ڈی پی او جی تھی انہوں نے بندے اریسٹ کرنا وا رشوت خوروں جڑے پیسے لینے پے تھی الٹا میرے ماوا بھن دیا گالا کٹتے پے، انہیں جناب مجھے نہایا تو رول کرا دیتا سر، انہیں اپنی ناہلی اور کرپشن چھپان کی خاطر سارا مینو زلیلو خوار کیا، انہیں سر مینو ڈیرا رحیم تھانے سر لے جا کے زمان وٹو نے، جدو کہ ایس ایچ او رانا اجمل سعید اتنے لگا سا انسپیکٹر ایس ایچ او، یہ سر اتنے کی کرن گیا ڈی پی او کا سر چہیتا صاحب انسپیکٹر، یہ رحمتی نام کا سر ایک بندہ کریمنل بندہ ہے، وہ جناب وارداتاں کرتا ہے، تو جناب انہیں اپنے نام رکھا سر، وہ ایک پرائیویٹ بندہ ہے جناب رحمتی، انہیں انہیں زمان وٹو نے ڈیرا رحیم تھانے لے جا کے سر مینو منجیاں لوائیاں، مینو راڑ پھیرے نے سر، انہیں مینو ماوا بھن دیا گندیاں گالیاں نکالیاں، میری چیخان دیا آوازاں سر ڈی پی او سنوا رہا، تو سر میرے کپڑے اتار کے ننگا کر کے سر سر انہوں نے مجھے بالکل ننگا کر کے میری ویڈیو ریکارڈنگ کی تھی اتنے سر، اور مجھے دھمکیاں لا رہا کہ بھائی ہوں تو ڈی پی او کے خلاف کوئی بنائی ویڈیو تو اسی تیری چلا دیں گے، اے جناب انہاں دے حالات نے، انہاں دی سر کرپشن دا سب تو بڑا ثبوت ہے کہ سر ڈی ایس پی سٹی شکیل کھوکر صاحب ایک اچھے ایماندار افسر سن سر، یہ پہلے منتر لے لیے انہوں نے بلندا رہا میرے والے بھیجتا رہا، تو جناب جدو میں اے سر مجھے کہہ سا ڈی پی او کہ بھائی میری ویڈیو اپلوڈ کر کے میں بڑا ایماندار، میں کہ سر میں نہیں کرنی، یہ آ کے سر انہیں بلیک میل کیا سر، ڈپٹی صاحب نے کیا 5-7 پرچے دے دے دیتے، اور سر انہوں نے پرچے نہیں دیتے انہوں نے، وہ تبادلہ پہلے پاک بند کروایا جناب پھر قصور، اور ہوں انہوں نے ایک انکوائری چ پسا دیتا سر، ہو رہے تھے سجاد ڈوگر صاحب انسپیکٹر ہے سر، اتنے چودھری فضل آ کے ڈیرے والا سر کا ٹاؤڈ سے تاہر، انہوں 3 لاکھ روپیہ سجاد ڈوگر نے سر وہ ٹاؤڈ نے دیتا وہ پیسے لینا سر، سر 3-4 لاکھ روپیہ 2-3 لکھ لے گئے سب انسپیکٹر سارا ایس ایچ او اتنے لایا سے روپیے لے کے جناب وہ پیسے پھڑتا سر، یہ تو ٹاؤڈ تو سر ہے اگے تبادلے کرتا ہے سر، اے حالات نے سارے ملک دے اے فورس دے سر سارے کو عوام دے مان لو جان دے تحفظ دا سر حلف لیندے نے، لیکن جناب ڈاکٹر آتف اکرام ورگے ازمیر فروش جڑے افسر نے جاں جڑے تھلے جناب زمان وٹو ورگے لگے نے، انہاں نے جناب اے سانو اپنا ذاتی ملازم سمجھدے نے، تے سر میری اپیل ہے تہانوں جاں تے سر ساڈا ہے سارا حلف بدل دیو کہ اسی عوام دے مان لو جان دا نہیں تحفظ کران گے، صرف اپنے افسران دا جناب حکم منا گے، بس انہاں نے پروٹوکول رواں گے، تے جناب اے عوام دے مان لو جان دے سر تفز دا معاملہ ہے سر، میرے ملک دی سلامتی دا معاملہ ہے سر، ساڈے وردی دے تقدس دا معاملہ ہے، انہیں مینوں جناب دے اندازہ لا لو ایس ڈی پی او دے سر، اے مینوں 7 بلاک انہیں ٹکائی رکھا سینٹر جیل ساحی وال سر 24 دن، میرا قصور کی سی سر میں کرپشن دے یہ کرپشن دے بارے دے وچ جناب میں اک کے سر ویڈیو اپلوڈ کی سی، نہیں سی میری اتنے سر گل سنتا، تو سر عارف نواز صاحب کی عظمت نوں سلام ہے سر، جڑے ساڈے آئی جی صاحب سن
ਉਹਨਾਂ ਨੇ ਸਰ ਰਾਤੋਂ ਰਾਤ ਮਰਾਸਲੇ ਜਾਰੀ ਕੀਤੇ, ਇਹਨਾਂ ਨੇ ਤਬਾਦਲੇ ਕੀਤੇ ਪੂਰੇ ਪੰਜਾਬ ਦੇ। ਲੇਕਿਨ ਜਨਾਬ ਇਹਨੇ ਆਪਣੀ ਨਾਅਹਲੀ ਸ਼ੋਕ ਇਹਦੀ ਨਾਅਹਲੀ ਨੂੰ ਇਹਨੇ ਛੁਪਾਉਣ ਦੀ ਖਾਤਰ ਡੀ ਪੀ ਉਹਨੇ ਮੈਨੂੰ ਤੁਹਾਨੂੰ ਰੱਖਿਆ ਜਨਾਬ। ਸਰ ਮੈਂ ਹੁਣ ਤੱਕ ਮੇਰੇ ਤੋਂ ਇੰਨੀਆਂ ਜ਼ਿਆਦਤੀਆਂ ਹੋਈਆਂ, ਮੈਂ ਕਿਉਂ ਸਹਿੰਦਾ ਹਾਂ। ਮੈਨੂੰ ਪਤਾ ਸੀ ਕਿ ਇਨਸ਼ਾਅੱਲਾ ਇਮਰਾਨ ਖਾਨ ਸਾਹਿਬ ਦੀ ਅੱਗੇ ਹਕੂਮਤ ਬਣਨੀ ਹੈ ਅਤੇ ਫਿਰ ਮੈਂ ਇਨਸ਼ਾਅੱਲਾ ਤਾਲਾ ਨਾਲ ਰਿਕੁਐਸਟ ਕਰਾਂਗਾ ਉਹਨਾਂ ਨੂੰ। ਅਤੇ ਸਰ ਇਮਰਾਨ ਖਾਨ ਸਾਹਿਬ ਵਜ਼ੀਰੇ ਆਲਾ ਸਾਹਿਬ ਹਕੂਮਤ ਹੈ ਵਕਤ ਔਰ ਸਾਬਕ ਔਰ ਸੋਰੀ ਚੀਫ ਜਸਟਿਸ ਸਾਹਿਬ ਸਾਕਬ ਅਨਸਾਰ ਸਾਹਿਬ ਐਬ ਸਰ ਤੁਹਾਡੀ ਮਿਹਰਬਾਨੀ, ਇਸ ਚੀਜ਼ ਦਾ ਸਰ ਫੋਰੀ ਨੋਟਿਸ ਲਵੋ। ਇਹਨਾਂ ਨੇ ਜਿਹੜਾ ਮੇਰੇ 'ਤੇ ਬੋਗਸ ਪਰਚਾ ਦਿੱਤਾ ਸਰ ਉਹਦੇ ਬਾਰੇ ਵਿੱਚ, ਔਰ ਇਹਨੇ ਸਰ ਮੈਂ 24-7 ਬਲਾਕ 'ਚ ਸੈਂਟਰ ਜਿਹੜੇ ਨੇ ਲੁੱਟ ਕਰੀ ਰੱਖਿਆ ਅਤੇ ਸਰ ਇਹਨੇ ਖੁਦ ਸਾਫ਼ ਤਾਂ ਆਪਣੇ ਦਫ਼ਤਰ 'ਚ ਬਹਿ ਕੇ ਮੇਰਾ ਮੈਡੀਕਲ ਬਣਾਈ ਬੈਠਾ ਜੀ। ਇੱਕ ਜੀ MS ਅਤੇ 4 ਡਾਕਟਰਾਂ ਦਾ ਸਰ ਇਹਨੇ ਕਿਹਾ ਮੈਂ ਬੋਰਡ ਬਣਾਇਆ ਹੈ ਪਾਗਲ ਹੈ, ਸਰ ਮੈਨੂੰ ਪਾਗਲ ਕਰਾਰ ਦੀ ਬੈਠਾ। ਅਗਰ ਮੈਂ ਪਾਗਲ ਹਾਂ ਤਾਂ ਜਨਾਬ ਦਫ਼ਾ 98 ਦੇ ਤਹਿਤ ਫਿਰ ਮੇਰੇ 'ਤੇ ਇਹਨੇ ਪਰਚਾ ਕਿਵੇਂ ਦਿੱਤਾ? ਫਿਰ 4 ਦੇ ਸਰ ਮੇਰੀ ਜ਼ਮਾਨਤ ਹੋਈ ਅਤੇ 4 ਦਿਨ ਗੈਰ ਹਾਜ਼ਰੀ ਸ਼ੋਅ ਕੀਤੀ, ਮੈਨੂੰ ਡਿਸਮਿਸ ਕਰਤਾ। ਸਰ ਮੈਨੂੰ ਮੈਂ ਅਪੀਲ ਜਮ੍ਹਾਂ ਕਰਾਈ ਹੈ ਤਾਂ ਸਰ 13-14 ਦਿਨਾਂ ਦੇ ਵਿੱਚ ਹੀ ਸਰ ਮੇਰੇ ਨਾਂ ਇਹਨਾਂ ਨੇ ਕਮਿਸ਼ਨ ਮੰਗਾਇਆ ਸੀ RPO ਸਾਹਿਬ ਨੇ, ਇਹਨਾਂ ਕੋਈ ਗੱਲਬਾਤ, ਇਹਨਾਂ ਨੇ ਮੈਨੂੰ ਸਰ ਰਿਜੈਕਟ ਕਰਤੀ। ਐਤਵਾਰ ਵਾਲੇ ਦਿਨ ਜਨਾਬ ਛੁੱਟੀ ਦੇ ਦਿਨ ਜਨਾਬ ਤਮੀਲ ਕਰਾਉਣ ਆ ਰਿਹਾ ਮੁਲਾਜ਼ਮ ਕਿ ਤੁਸੀਂ ਤੁਹਾਡੀ ਰਿਜੈਕਟ ਹੋ ਗਈ ਹੈ ਜੀ ਅਪੀਲ। ਅਤੇ ਸਰ ਇਹ ਜ਼ਾਤੀ ਨਾਂ ਇਹਨਾਂ ਨੇ ਮੈਨੂੰ ਬਣਾਈ ਸੀ ਇੱਥੇ, ਹੋਰ ਸਰ ਸਿਰਫ ਇੱਕੋ ਹੀ ਮੇਰਾ ਹੀ ਕੇਸ ਸੀ ਜਾਂ ਮੈਂ ਹੀ ਸਰ ਇੱਥੇ ਹੋਇਆ ਸੀ ਡਿਸਮਿਸ। ਇਹਨਾਂ ਨੇ ਜਨਾਬ ਇਸ ਚੀਜ਼ ਤੋਂ ਇਹਨਾਂ ਦੀ ਸਰ ਜ਼ਾਤੀ ਨਾ ਸਾਬਤ ਹੋ ਰਹੀ ਹੈ। ਔਰ ਜਨਾਬ ਮੇਰੀ ਰਿਕੁਐਸਟ ਹੈ ਕਿ ਜਿਹੜੇ 27-28 ਬੰਦੇ ਜਿਨ੍ਹਾਂ ਦੇ ਫੋਨ ਨੰਬਰ ਸੀ ਮੇਰੇ ਮੋਬਾਈਲ ਦੇ ਵਿੱਚ ਔਰ ਜਿਨ੍ਹਾਂ ਦੇ ਨਾਲ ਸਰ ਜਿਨ੍ਹਾਂ ਦੇ ਔਰ ਖਾਸ ਤੌਰ 'ਤੇ DSP City ਸਾਹਿਬ, ਇਹਨਾਂ ਸਾਰਿਆਂ ਨੂੰ ਜਨਾਬ ਇਹਨੇ ਨਜਾਇਜ਼ ਫਸਾਇਆ ਹੋਇਆ ਵਾ। ਇਹਨਾਂ ਸਾਰਿਆਂ ਮੇਰੀ ਅਪੀਲ ਹੈ ਜਨਾਬ ਇਨਕੁਆਇਰੀ ਕੀਤੀ ਜਾਏ ਜਨਾਬ ਹਾਈ ਆਲਾ ਸਤਾ 'ਤੇ ਔਰ IG ਸਾਹਿਬ ਔਰ ਜਸਟਿਸ ਸਾਹਿਬ ਅਤੇ ਵਜ਼ੀਰ ਆਜ਼ਮ ਸਾਹਿਬ ਔਰ ਵਜ਼ੀਰ ਆਲਾ ਸਾਹਿਬ। ਸਰ ਤੁਸੀਂ ਇਹਨਾਂ ਸਾਰਿਆਂ ਨੂੰ ਬੁਲਾਓ ਉੱਥੇ, ਇਹ ਜਿਹੜੇ ਬੰਦੇ ਫਾਰਗ ਸਰ ਮੈਨੂੰ ਡਿਸਮਿਸ ਕਰਕੇ ਇਨਕੁਆਇਰੀਆਂ ਲਾਉਂਦੇ ਫਿਰਦੇ ਨੇ, ਹੁਣ ਇਹਨਾਂ ਨੂੰ ਯਾਦ ਆਇਆ ਇਨਕੁਆਇਰੀਆਂ ਜਿਹੜੇ ਕਰਪਟ ਕਲਰਕ ਸੀ, ਮਾਲਨਾਮਾ ਕਲਰਕ ਜਿਨ੍ਹਾਂ ਨੇ ਮੇਰੇ ਕੋਲ 5-5, 7-7 ਹਜ਼ਾਰ ਰਿਸ਼ਵਤ ਲਈ ਹੈ, ਉਹ ਜਨਾਬ ਨਾ ਨੌਕਰੀ ਕਰਦੇ ਪਏ ਉੱਥੇ ਉਹਨਾਂ ਸੀਟਾਂ 'ਤੇ। ਇਹ ਹਾਲਾਤ ਨੇ ਸਰ। ਸਰ ਇਮਰਾਨ ਖਾਨ ਸਾਹਿਬ ਇਹ ਦੇਖੋ ਤੁਹਾਡੀ ਮਿਹਰਬਾਨੀ, ਇਹਦਾ ਨੋਟਿਸ ਲਓ ਤੁਸੀਂ ਸਰ। ਇਹ ਪਹਿਲਾਂ ਦੇ ਹੀ ਆਪਣੇ ਖਿਤਾਬ 'ਚ ਕਿਹਾ ਜਿਹੜਾ ਵੀ ਸਰਕਾਰੀ ਮੁਲਾਜ਼ਮ ਦੇਗਾ ਕੋਈ ਕਰਪਸ਼ਨ ਦਾ ਸਬੂਤ ਦੇਗਾ ਮੈਂ ਉਹਨੂੰ ਇਨਾਮ ਦਾਂਗਾ। ਅਤੇ ਸਰ ਇਹ ਦੇਖੋ ਮੈਨੂੰ ਜਨਾਬ ਨੇ ਮੈਂ ਸਰ ਤੁਹਾਨੂੰ ਕਰੋੜਾਂ ਰੁਪਏ ਦੀ ਇਹਨਾਂ ਦੀ ਕਰਪਸ਼ਨ ਫੜਵਾਉਣਾ, ਇਹਨਾਂ ਕਲਰਕ ਕਰਪਟ ਕਲਰਕ ਮਾਫੀਆ ਦੀ ਅਤੇ ਇਹਨਾਂ ਦੇ DPO ਦੀ। ਅਤੇ ਸਰ ਜਿਹੜਾ ਵੀ ਮੈਨੂੰ ਇਨਾਮ ਵੀ ਮਿਲੇਗਾ ਇਨਸ਼ਾਅੱਲਾ ਤਾਲਾ, ਕਿਉਂਕਿ ਮੈਂ ਸਰ ਰਾਈਟ 'ਤੇ ਹਾਂ ਔਰ ਮੈਂ ਇਨਸ਼ਾਅੱਲਾ ਤੁਹਾਨੂੰ ਸਾਬਤ ਕਰਾਂਗਾ। ਅਤੇ ਸਰ ਉਹ ਮੈਂ ਜਿਹੜਾ ਮੇਰਾ ਮੁਲਕ ਦੇ ਵਿੱਚ ਸਰ ਡੈਮ ਬਣ ਰਿਹਾ, ਜਸਟਿਸ ਸਾਹਿਬ ਨੇ ਉਹਨੇ ਡੈਮ ਬਣਾਉਣ ਦਾ ਠੇਕਾ ਸਰ ਚੁੱਕਿਆ, ਸੁਪਰੀਮ ਕੋਰਟ ਨੇ ਜ਼ਿੰਮੇਵਾਰੀ ਲਈ ਹੈ ਸਰ, ਮੈਂ ਉਸ ਇਨਾਮ ਦਾ ਪੈਸਾ ਆਪਣੇ ਡੈਮ ਦੇ ਵਿੱਚ ਸਰ ਡੋਨੇਟ ਕਰ ਦਾਂਗਾ। ਔਰ ਜਸਟਿਸ ਸਾਹਿਬ ਸਰ ਇੱਕ ਗੁਜ਼ਾਰਿਸ਼ ਹੈ ਵਾ ਮੇਰੀ ਕਿ ਸਰ ਤੁਸੀਂ ਇੱਕ ਡੈਮ ਕਹਿ ਰਹੇ ਜੇ, ਮੈਂ ਸਰ ਜਨਾਬ ਨੂੰ ਕਹਿੰਦਾ ਪਿਆ ਜੀ 4-4 ਡੈਮ ਇੱਥੇ ਮੁਲਕ ਦੇ ਵਿੱਚ ਸਾਡੇ ਹੋਰ ਬਣਨ ਗਏ ਐਵੇਂ ਦੇ, ਜਿੰਨੀ ਦੇਰ ਸਰ ਕਰਪਟ ਕਲਰਕ ਮਾਫੀਆ ਔਰ ਐਵੇਂ ਦੇ ਜਿਹੜੇ ਚੰਦ ਇੱਕ ਤਫਕਰਾਮ ਵਰਗੇ ਸਰ ਅਫਸਰ ਨੇ ਇਹਨਾਂ ਦੀ ਸਰ ਇਹਨਾਂ ਦੀਆਂ ਤਹਿਕੀਕਾਤ ਕਰੋ, ਇਹਨਾਂ ਨੇ ਜੋ ਪੈਸਾ ਜਿਹੜਾ ਲੁੱਟਿਆ ਹੈ ਜਨਾਬ ਉਹ ਲਵੋ ਇਹਨਾਂ ਕੋਲੋਂ ਸਰ, ਆਪਣੇ ਮੁਲਕ ਦੇ ਵਿੱਚ 4-4 ਡੈਮ ਇਹਨਾਂ ਦੇ ਰੁਪਈਆਂ ਨਾਲ ਹੀ ਬਣਨਗੇ। ਸਰ ਇਹਨਾਂ ਨੇ ਮੈਨੂੰ ਹੁਣ ਤੱਕ ਮੇਰੇ ਪਿੱਛੇ ਬੰਦੇ ਛੱਡੇ ਹੋਏ ਆ ਪ੍ਰਾਈਵੇਟ, ਮੈਂ ਸਰ ਘਰੋਂ ਬਾਹਰ ਜਾਂਦਾ ਅਤੇ ਜਨਾਬ ਮੈਨੂੰ ਕੋਈ ਹੈਲਮਟ ਪਾਇਆ, ਮੋਟਰਸਾਈਕਲ ਦੇ ਬੰਦੇ ਆਉਂਦੇ ਪਏ ਜਨਾਬ, ਮੇਰਾ ਜੀਣਾ ਮੁਹਾਲ ਕੀਤਾ ਹੈ। ਸਰ ਮੇਰਾ ਇੱਕ ਬੇਟਾ ਵਾ 3.5 ਸਾਲ ਦਾ, ਇੱਕ ਸਾਲ ਦੀ ਬੇਟੀ ਹੈ, ਹੁਣ ਅੱਲਾ ਪਾਕ ਨੇ ਮੈਨੂੰ ਸਰ ਬੇਟੀ ਦਿੱਤੀ 20-25 ਦਿਨ ਹੋਏ ਜਨਾਬ। ਸਰ ਮੈਂ ਆਪਣੀ ਮੋਟਰਸਾਈਕਲ ਵੇਚ ਗਏ, ਉਹਦੇ ਅਖਰਾਜਾਤ ਸਰ ਅਫੋਰਡ ਕੀਤੇ ਸਾਰੇ ਹਸਪਤਾਲ ਦੇ। ਸਰ ਮੇਰਾ ਕਸੂਰ ਕੀ ਸੀ? ਇਹਨੇ ਇਹਦੀ ਕਰਪਸ਼ਨ ਦੇ ਖਿਲਾਫ਼ ਆਵਾਜ਼ ਉਠਾਈ ਹੈ ਅਤੇ ਜਨਾਬ ਇਹਨਾਂ ਨੇ ਮੈਨੂੰ ਸਰ ਧੁੰਨ ਰੱਖਿਆ। ਔਰ ਸਰ ਮੈਂ ਤਮਾਮ ਮੀਡੀਆ ਵਾਲਿਆਂ ਦੇ ਦਾ ਸ਼ੁਕਰ ਗੁਜ਼ਾਰ ਹਾਂ ਜਿਨ੍ਹਾਂ ਨੇ ਜਨਾਬ ਆਲਾ ਸਤਾ ਦੇ ਕਰ ਮੇਰੀ ਆਵਾਜ਼ ਉਠਾਈ, ਜਦੋਂ ਸਾਰੇ ਸਾਨੂੰ ਸਰ ਮੈਨੂੰ ਜੁਡੀਸ਼ਲ ਕੀਤਾ ਜੱਜ ਸਾਹਿਬ ਨੇ, ਇਹ ਮੈਨੂੰ ਜ਼ਮਾਨ ਵੱਟੂ ਜਨਾਬ ਉੱਥੇ ਰਾਹਦਾਰੀ 'ਤੇ ਲੈ ਗਿਆ, ਇਹਨੇ ਜਾਗ ਤਸ਼ੱਦਦ ਕੀਤਾ, ਇਹਨੇ ਸਰ ਸਾਨੂੰ ਮਾਰ ਦੇਣਾ ਸੀ। ਅਗਰ ਮੇਰੇ ਲਵਾ ਯਕੀਨ ਮੇਰੇ ਸਰ ਅਜ਼ੀਜ਼ੋ ਕਾਰਬ ਥਾਣੇ ਡੇਰਾ ਦਾ ਨਾਂ ਪਾਉਂਦੇ, ਇਹਨਾਂ ਨੇ ਜਨਾਬ ਸਾਨੂੰ ਮੈਨੂੰ ਮਾਰ ਦੇਣਾ ਸੀ। ਸਰ ਇਹ ਸਰ ਇਹਨਾਂ ਦੇ ਹਾਲਾਤ ਨੇ। ਸਰ ਤੁਹਾਡੀ ਮਿਹਰਬਾਨੀ, ਮੇਰੀ ਜਾਨ ਨੂੰ ਫੁੱਲ ਖਤਰਾ ਜੇ। ਇਹ ਵੇਖੋ ਜਸਟਿਸ ਸਾਹਿਬ ਔਰ ਵਜ਼ੀਰ ਆਲਾ ਸਾਹਿਬ ਔਰ ਇਮਰਾਨ ਖਾਨ ਸਾਹਿਬ, ਸਰ ਮੈਂ ਤੁਹਾਨੂੰ ਰਿਕੁਐਸਟ ਕਰ ਰਿਹਾ ਬਾਰ ਬਾਰ, ਮੇਰੀ ਜਾਨ ਨੂੰ ਖਤਰਾ ਹੈ। ਇਹ DPO ਨੇ ਜਨਾਬ ਮੇਰੇ ਅੱਗੇ ਵੀ ਪਿੱਛੇ ਬੰਦੇ ਲਾਏ ਤਾਂ ਹੁਣ ਤੱਕ। ਸਰ ਅਗਰ ਮੈਨੂੰ ਮੇਰੇ ਤੋਂ ਇਹਨਾਂ ਨੇ ਕੋਈ ਹੋਰ ਪਰਚਾ ਦਿੱਤਾ ਸਰ, ਉਹ ਵੀ ਬੋਗਸ ਪਰਚਾ ਹੋਣਾ ਜੇ, ਔਰ ਅਗਰ ਇਹਨਾਂ ਨੇ ਜਨਾਬ ਇਹਨਾਂ ਨੇ ਮੈਨੂੰ ਮਰਵਾ ਦੇਣਾ ਵਾ, ਸਰ ਮੈਂ ਤੁਹਾਨੂੰ ਬਾਰ ਬਾਰ ਕਹਿ ਰਿਹਾ ਨਾ ਹੋਵੇ, ਸਰ ਮੈਨੂੰ ਮੇਰੀ ਆਖਰੀ ਵੀਡੀਓ ਹੋਵੇ ਸਰ, ਮੈਂ ਮਜਬੂਰ ਹੋ ਕੇ ਇੱਥੇ ਆਇਆ ਵਾਂ, ਮੇਰੇ ਕੋਲ ਹੋਰ ਕੋਈ ਚੈਨਲ ਨਹੀਂ ਹੈਗਾ, ਮੈਂ ਕੀ ਕਰਾਂ? ਸਰ ਮੈਂ ਖਾਣ ਤੋਂ ਬਾਅਦ ਆ ਰਿਹਾ ਸਰ, ਮੈਂ ਖੁਦਦਾਰ ਬੰਦਾ ਸੀ, ਇਹਨਾਂ ਨੇ ਮੈਨੂੰ ਰੋਲ ਕੇ ਰੱਖਤਾ ਜਨਾਬ, ਮੇਰੇ ਬੱਚੇ ਛੋਟੇ ਛੋਟੇ, ਮੈਂ ਲਾ ਗ੍ਰੈਜੂਏਟ ਹਾਂ ਸਰ, ਮੈਂ ਲੋਕਾਂ ਦੇ ਕੋਲ ਜਾਂਦਾ ਪਿਆ, ਕਿਸੇ ਕੋਲ ਡਰਾਈਵਰੀ ਕਰਦਾ ਪਿਆ, ਕੋਈ ਰਿਕਸ਼ਾ ਚਲਾਉਣ ਲਈ, ਕਦੀ ਕਿਸੇ ਦੇ ਕੋਈ ਗੱਡੀ ਦੀ। ਸਰ ਤੁਹਾਡੀ ਮਿਹਰਬਾਨੀ, ਮੈਂ ਖੁਦਦਾਰ ਆਦਮੀ ਜਨਾਬ, ਮੈਂ ਕਿਸੇ ਦੇ ਅੱਗੇ ਹੱਥ ਨਹੀਂ ਕਰਨਾ ਸਰ, ਮੈਂ ਸਰ ਖੁਦਕਸ਼ੀ ਕਰ ਲਵਾਂਗਾ ਲੇਕਿਨ ਮੈਂ ਕਿਸੇ ਦੇ ਅੱਗੇ ਹੱਥ ਨਹੀਂ ਕਰਨਾ। ਅਤੇ ਜਨਾਬ ਤੁਹਾਡੀ ਮਿਹਰਬਾਨੀ, ਇਹਨਾਂ ਤਮਾਮ ਬੰਦਿਆਂ ਨੂੰ ਇੱਥੇ ਬੁਲਾਓ ਜਿਹੜੇ ਇਹਨਾਂ ਨੇ ਬੋਗਸ ਫਸਾਏ ਸੀ ਇਹਦੇ ਵਿੱਚ, ਅਤੇ ਜਾਂ ਜਨਾਬ ਇਹਨਾਂ ਨੂੰ ਇੱਥੇ ਬੁਲਾਓ ਅਤੇ ਸਰ ਮੈਨੂੰ ਵੀ ਬੁਲਾਓ, ਅਤੇ ਸਰ ਫਿਰ ਮੈਂ ਤੁਹਾਨੂੰ ਦੱਸ ਦੇਵਾਂ ਕਿ ਜਨਾਬ ਇਹਨਾਂ ਨੇ ਮੇਰੇ ਨਾਲ ਕੀਤਾ ਕੀ ਹੈ। ਅਤੇ ਸਰ ਇਹ ਵੇਖੋ
ਅਗਰ ਮੈਂ ਨਹੀਂ ਗਲਤ ਸਰ ਫਿਰ ਅਡੀਪ ਜੋ ਕਹਿੰਦਾ ਪਿਆ ਮੈਨੂੰ ਚੀਫ ਮਿਨਿਸਟਰ ਸ਼ਹਿਬਾਜ਼ ਸ਼ਰੀਫ ਨੇ ਇੱਥੇ ਲਾਇਆ ਹੋਇਆ ਤੂੰ ਕਿਸੇ ਮੈਨੂੰ ਨਹੀਂ ਤੂੰ ਬਦਲਵਾ ਸਕਦਾ ਜਾਂ ਕੋਈ ਐਮ ਪੀ ਐਮ ਨੇ ਜਨਾਬ ਇੰਨੇ ਸੀ ਐਸ ਪੀ ਅਫਸਰ ਕਹਿੰਦਾ ਮੈਂ ਵੀ ਸੀ ਐਸ ਪੀ ਅਫਸਰ ਹਾਂ ਅਤੇ ਆਈ ਜੀ ਸਾਹਿਬ ਵੀ ਅਤੇ ਸਰ ਇਹ ਸਰ ਸਹੀ ਕਹਿ ਰਿਹਾ ਵਾ ਸਰ ਉਹਨੂੰ ਕਿਸੇ ਨੇ ਵੀ ਕੁਛ ਕਿਹਾ ਕੀ ਕੁਛ ਹੋ ਗਿਆ ਮੇਰੇ ਨਾਲ ਜਨਾਬ ਨਾਲ ਮੈਂ ਸਰ ਸਬਰ ਕਰਦਾ ਰਿਹਾ ਆਪਣੇ ਆਪ 'ਤੇ ਸਹਿੰਦਾ ਰਿਹਾ ਜ਼ਿਆਦੀਆਂ ਹੁਣ ਇਮਰਾਨ ਖਾਨ ਸਾਹਿਬ ਮੈਨੂੰ ਨਵਾਂ ਪਾਕਿਸਤਾਨ ਦੇ ਵਿੱਚ ਪਾ ਗਏ ਆ ਇਹਦੇ 'ਚ ਕਦਮ ਰੱਖ ਲਿਆ ਲੇਕਿਨ ਅਫਸੋਸ ਹੈ ਕਿ ਜਨਾਬ ਹੱਲੇ ਫਿਕਰ ਮੈਨੂੰ ਪੁਰਾਣਾ ਪਾਕਿਸਤਾਨੀ ਨਜ਼ਰ ਆ ਰਿਹਾ ਜੀ ਸਰ ਤੁਹਾਡੀ ਮਿਹਰਬਾਨੀ ਇਹ ਫੌਰੀ ਤੌਰ 'ਤੇ ਐਕਸ਼ਨ ਇਹਨਾਂ ਦਾ ਲਵੋ ਮੈਂ ਗਰੀਬ ਆਦਮੀ ਮੈਂ ਕਾਂਸਟੇਬਲ ਅਤੇ ਮੇਰੀ ਕੋਈ ਗੱਲ ਨਹੀਂ ਸੁਣ ਰਿਹਾ ਤੁਹਾਡੀ ਮਿਹਰਬਾਨੀ ਜਨਾਬ ਇਮਰਾਨ ਖਾਨ ਸਾਹਿਬ ਇਹਨਾਂ ਦਾ ਫੌਰੀ ਨੋਟਿਸ ਲਵੋ ਜਨਾਬ ਮੈਂ ਤੁਹਾਡੀ ਬੜੀ ਮਿਹਰਬਾਨੀ ਹੋਏਗੀ ਜਨਾਬ ਮੇਰੀ ਨੌਕਰੀ ਬਹਾਲ ਹੋਵੇ ਇੱਜ਼ਤ ਦੇ ਨਾਲ ਔਰ ਇਹਨਾਂ ਨੂੰ ਕੈਫਰੇ ਕਰਤਾਰ ਜ਼ਿਕਰ ਪਹੁੰਚਾਓ ਸੀ ਐਸ ਪੀ ਸਰ ਅਫਸਰਾਂ ਨੇ ਗੁੱਠੇ ਕੰਨ ਚੁੱਕ ਲਿਆ ਕਿ ਇਹਨਾਂ ਨੂੰ ਕੋਈ ਪੁੱਛਦਾ ਹੀ ਨਹੀਂ ਪਿਆ ਜਨਾਬ ਔਰ ਜਨਾਬ ਇੱਕ ਹੋਰ ਗੁਜ਼ਾਰਿਸ਼ ਹੈ ਕਿ ਸਰ ਇਹ ਪੂਰਾ ਡਿਪਾਰਟਮੈਂਟ ਬਹੁਤ ਅੱਛੇ ਅਫਸਰਾਂ ਨਾਲ ਅਹਿਲਕਾਰਾਂ ਨਾਲ ਭਰਿਆ ਲੇਕਿਨ ਚੰਦ ਇੱਕ ਡੀ ਪੀ ਓ ਆਤਫ ਇਕਰਾਮ ਵਰਗੇ ਔਰ ਸਰ ਅਜ਼ਮਾਨ ਬੱਟੂ ਸਾਹਿਬ ਇੰਸਪੈਕਟਰ ਵਰਗੇ ਲੋਕ ਨੇ ਉਹ ਅਕਰਮ ਏ ਐਸ ਆਈ ਹੈ ਸਰ ਉਹਨੇ ਸਰ ਜਦੋਂ ਲੋਰ ਜਸਟਿਸ ਸਾਹਿਬ ਦੇ ਕੋਲ ਮੇਰੀ ਹੋਈ ਹੈ ਜਨਾਬ ਆਪਣਾ ਸਰ ਬੇਲ ਅਤੇ ਇੰਨੇ ਜਨਾਬ ਉੱਥੇ ਮੇਰੇ ਲਵਾਹਕੀਨ ਨੂੰ ਮੇਰੇ ਜਿਜ਼ੋ ਕਾਰਨ ਨੂੰ ਅਕਰਮ ਏ ਐਸ ਆਈ ਨੇ ਦੱਸਿਆ ਉਹਨੇ ਕਿਹਾ ਜੀ ਤੁਹਾਡੇ ਘਰ ਇੰਨੀ ਫੀਮ ਸੁੱਟ ਕੇ ਆਏ ਸੀ ਸਰ ਮੈਨੂੰ ਜੇਲੋ ਲੈਣ ਵੀ ਗਿਆ ਸੀ ਇਹਨਾਂ ਨੇ ਮੇਰੇ ਤੋਂ ਸਰ 9C ਦਾ ਪਰਚਾ ਦੇਣਾ ਸੀ ਇਹ ਅਕਰਮ ਏ ਐਸ ਆਈ ਨੇ ਸਰ ਫਿਰ ਸਾਨੂੰ ਦੱਸਿਆ ਅਤੇ ਇਹਨਾਂ ਮੇਰੇ ਸਰ ਜਿਹੜੇ ਹੈਗੇ ਸੀ ਜਨਾਬ ਮੇਰਾ ਜੀਜ਼ੋ ਗਾਰਮ ਉਹਨਾਂ ਨੇ ਘਰ 'ਚ ਜਾ ਕੇ ਕਿਤਾਬ ਬਾਕੀ ਨਹੀਂ ਫੀਮ ਸੁੱਟ ਕੇ ਗਏ ਸਾਨੂੰ ਰੋਜ਼ ਆਇਆ ਜੀਤੀ ਸਰ ਐਂ ਜਨਾਬ ਇਹਨਾਂ ਦੇ ਹਾਲਾਤ ਨੇ ਸਰ ਇਹ ਮੇਰੇ ਵਰਗੇ ਕਈ ਨਵੀਦ ਆਲਮ ਨੇ ਕਈ ਪੁਲਿਸ ਅਫਸਰ ਨੇ ਜਿਹੜੀ ਇਮਾਨਦਾਰੀ ਨਾਲ ਨੌਕਰੀ ਕਰਨਾ ਚਾਹੁੰਦੇ ਲੇਕਿਨ ਜਨਾਬ ਇਹ ਸਾਨੂੰ ਇੰਜ ਕਰਕੇ ਫਸਾ ਦਿੰਦੇ ਜੇ ਜਸਟਿਸ ਸਾਹਿਬ ਮੈਂ ਤੁਹਾਨੂੰ ਸਿਰਫ ਸਾਰਾ ਕੁਛ ਦਿਖਾਉਣ ਲਈ ਕਿ ਸਿਸਟਮ ਦੇ ਵਿੱਚ ਹੁੰਦਾ ਕੀ ਪਿਆ ਵਾ ਇੱਥੋਂ ਤੀਕਰ ਮੈਂ ਪਹੁੰਚਿਆ ਸਰ ਅਤੇ ਸਰ ਹੁਣ ਤੁਹਾਡੀ ਮਿਹਰਬਾਨੀ ਮੈਨੂੰ ਤੁਹਾਡੀ ਹੈਲਪ ਦੀ ਜ਼ਰੂਰਤ ਹੈ ਜਨਾਬ ਮਦਦ ਦੀ ਜ਼ਰੂਰਤ ਹੈ ਮੈਨੂੰ ਹੁਣ ਹਕੂਮਤ ਹੈ ਵਕਤ ਮਦਦ ਦੀ ਜ਼ਰੂਰਤ ਹੈ ਅਤੇ ਸਰ ਆਹ ਵੇਖੋ ਇਹਨਾਂ ਨੂੰ ਜਨਾਬ ਕੈਫਰੇ ਕਰਤਾਰ ਜ਼ਿਕਰ ਪਹੁੰਚਾਓ ਇਹ ਜਨਾਬ ਸਾਡੇ ਮਹਿਕਮੇ ਦੇ ਤਕੱਦਸ ਨੂੰ ਔਰ ਸਾਡੀ ਵਰਦੀ ਦੇ ਤਕੱਦਸ ਨੂੰ ਉਹਨੇ ਪਮਾਲ ਕਰਕੇ ਰੱਖ ਦਿੱਤਾ ਵਾ ਸਰ ਤੁਹਾਡੀ ਮਿਹਰਬਾਨੀ ਹੁਣ ਵੀ ਤਾਂ ਡੀ ਪੀ ਓ ਮਿੰਗਨ ਸਾਹਿਬ ਲੱਗੇ ਨੇ ਅਤੇ ਆਰ ਪੀ ਓ ਸਾਹਿਬ ਇਹ ਸਰ ਅੱਛੇ ਬੰਦੇ ਹੁਣ ਵੀ ਤਾਂ ਅਫਸਰ ਲੱਗੇ ਨੇ ਜਨਾਬ ਪੁੱਤਰ ਕਰਕੇ ਬੱਚੇ ਕਰਕੇ ਜਨਾਬ ਇਹ ਮੁਤਾਹਿਤਾਂ ਨਾਲ ਗੱਲ ਕਰਦੇ ਨੇ ਸਰ ਐਪਰੀਸ਼ੀਏਟ ਕਰਦੇ ਪਏ ਨੇ ਇਹ ਅਫਸਰ ਅਤੇ ਇਹ ਮਾਵਾਂ ਭੈਣਾਂ ਦੀਆਂ ਮੈਨੂੰ ਜਨਾਬ ਇਹਨੇ ਗਾਲਾਂ ਕੱਢਦਾ ਰਿਹਾ ਮਨਸ਼ਿਆਤ ਵਾਲਿਆਂ ਨੇ ਸਰ ਮੇਰੇ 'ਤੇ ਫਾਇਰਿੰਗ ਕਰਤੀ ਸੀ ਇਹ ਹੁਣ ਚਾਵਾਂ ਪਲਾਉਂਦਾ ਰਿਹਾ ਅੰਦਰ ਜਨਾਬ ਇਹ ਵੇਖੋ ਸਰ ਤੁਹਾਡੀ ਮਿਹਰਬਾਨੀ ਮੈਂ ਬਹੁਤ ਪਰੇਸ਼ਾਨ ਹਾਂ ਇਹਦਾ ਫੌਰੀ ਨੋਟਿਸ ਲਿਆ ਗਿਆ ਤੁਹਾਡੀ ਬੜੀ ਮਿਹਰਬਾਨੀ ਜਨਾਬ ਅਸਲਾਮ ਵਾਲੇਕੁਮ।